हेलो एवरीवन, आज असी बनावांगे 10th दी SST दी ज्योग्राफी लेसन नंबर 10 जनसंख्या। लास्ट पार्ट है, अगला पॉइंट सी इहदा। असी करदे सी जनसंख्या बनतर, उहदा सस्सा पॉइंट आ पिंड शहरी वंड। अज भी भारत नूं पिंडां दा देश कहा जांदा है। इत्थे करीब 5,50,000 पिंड हन। इस 20वीं सदी दे शुरू विच 10 विचों 9 भारतीय पिंड विच वसदे सन। कुल शहरी आबादी की संख्या 1901 केवल 2,60,00,000 सी। साल 1991 लोग गिनती के अंकड़े अनुसार शहरी आबादी बढ़ के 21,50,00,000 टन हो गई 50,00,000 हो गई सॉरी। इस तरह भारत की शहरी आबादी में पिछले 90 साल 8 गुणा वाधा होया। इस तो उल्ट देश की कुल आबादी में इन 9 दहाकों लगभग 3.5 गुणा वाधा होया है। 1901 जिथे शहरू पेंडू जनसंख्या का औसत 1:9 सी, 1991 यह वध के यह औसत 1:3 का हो गया। आजादी तो बाद उद्योगिक विकास और प्रबंधकी सेवावां विच वाधे दे नाल शहरी आबादी में तेजी नाल वाधा होया। सारणी विच तुसीं देखोगे कि भावें भारत में शहरी जनसंख्या की मात्रा केवल 25.6 सी, पर कुल शहरी जनसंख्या का आधार बहुत विशाल है, जो कि संयुक्त राज अमरीका की पूरी जनसंख्या तो वध है। वड्डे आधार के नाल नाल शहरी जनसंख्या विच बहुत तेज वाधा हो गया है। शहरी जनसंख्या पेंडू जनसंख्या तो 2 गुणा वध तेजी नाल वध रही है। इस तरह वड्डे शहरों विच वसो का वाधा मध्यवर्ती यानी मिडल क्लास और छोटे दर्जे के शहरों के कस्बे की तुलना में बहुत तेजी नाल हो रहा है। इस गल का अंदाजा तुसी इस तरह लगा सकते हो कि 1986 विच देश की कुल शहरी जनसंख्या का 65% भाग 1,00,000 या इस तो वध जनसंख्या वाले पहले दर्जे शहरों विच रहिंदा है। देश विच अजिहे शहरों की संख्या 300 है। 30 साल पहला 1965 विच इस श्रेणी के शहरों की संख्या केवल 106। वड्डे शहरों विच शहरी जनसंख्या का भारी केंद्रीकरण चिंता की गल है। इन 300 पहली श्रेणी के शहरों में 23 शहर महानगर की श्रेणी में आते हैं। महानगर में वह शहर होता है जिथे 10,00,000 या इस तो वध जनसंख्या रहती है, जिवें जिहड़ा पंजाब में जिहड़ा लुधियाना वह महानगर है। इन 23 महानगरों में 7 करोड़ व्यक्ति वसते हैं, जो महानगरों की कुल जनसंख्या का अद्धा हिस्सा है। वड्डे शहरों में जनसंख्या के बहुत तेजी नाल वधन करके मिलने वाले साधन से आम सहूलतों से भारी दबाव पैंदा है, घट जांदियां ने सहूलतां। कदें कदें तो इत्थे लोगों को जरूरी सहूलतें भी नहीं मिलदियां। एक अंदाजे के अनुसार भारत में कुल शहरी जनसंख्या का 1/4 तो वध भाग झुग्गी झोंपड़ियां बस्तियों में वसदा है, जिथे जन सहूलतों की भारी घाट है। बाल मजदूरी, अधूरा पालन पोषण, बेरोजगारी, अपराध, गैर कानूनी काम आदि दी समस्याएं झुग्गी बस्तियों के नाल नाल जुड़िया हुई हैं। दूसरे पास पिंडों में भी बेरोजगारी समस्या विकराल रूप धारण करती जा रही है, वड्डा रूप लै रही है। इस करके वड्डी संख्या में जवान वर्ग के लोग शहरों वल रोजगार की तलाश में प्रवास कर रहे हैं। आबादी वधन नाल खेती जोतों का आकार छोटा होंदा जा रहा, खेतों का आकार आ जिहड़ा छोटा होंदा जा रहा, नाल ही पेंडू नौजवानों की शहरी जीवन के प्रति खिच और खेती के काम वल उदासीनता वधदी जा रही, मतलब खेती के काम कोई इंट्रस्ट नहीं लै रही। इन्हां कारणों करके पिंड के नौजवान भारी संख्या में रोजगार की तलाश में शहरों वल प्रवास कर रहे हैं, मतलब कि उत्थे जाके वस रहे हैं। देश में महानगरों की संख्या तेजी नाल वध रही है। 1981 में 12 महानगरों की तुलना में 1991 यह वध के 23 हो गई। अगे आ गया नैक्सट पॉइंट आ जनसंख्या की सभ्याचारक बनता है, ठीक है, कल्चर के अकॉर्डिंग। भारत अनेकतावां का देश है, इत्थे अनेक नस्ली जातां के लोग वसते हैं। इन्हां विच द्राविड़, मंगोल और आरिया मुख नस्लां हन। इन्हां तो बिना कुछ लोग काकेशियन नस्ल के भी हैं। समा बीत जाण करके ही नस्लां आपस में एक दूसरे नाल इस तरह घुल मिल गई कि इन्हों के असली चिन्ह हुण खत्म होंदे नज़र आ रहे हैं, मतलब इन्हों एक दूसरे अलग नहीं किया जा सकता, इन्ना घुल मिल गए हैं। इन्हों के नाल नवे चिन्ह दिखाई देन लगे हैं। फिर भी भारतवासियों विच काफ़ी भिन्नता दिखाई देती है, यही देश की सब तो वड्डी विशेषता है। असल में सभ्याचार की पूर्णता और शोभा इसकी अनेकता विच ही मौजूद है। एक दूसरे फिरके का सन्मान करना, एक दूसरे का मतलब कि रिस्पैक्ट करना, आन प्रदान एक दूजे की चीज़ा लेना देना, मेल मिलाप ही भारतीय सभ्याचार के विशिष्ट गुण है। भारतीय संस्कृति और नस्लों के संगम का संसार में एक अनोखा उदाहरण मिलता है। बहुत सारिया नस्लों ने जिहड़े मिलजुल के रहते हैं। एक ही धर्म को मनण वाले लोग अलग अलग भाषावां बोलते हैं। भाषावां नस्लों धर्मां जातियां खेतरां दी सीमावां विच बंधिया हुई नहीं हैं। इन्हां नस्ली धार्मिक भाषाई खेतरी भिन्नतावान के बावजूद असी सब भारतवासी हाँ।
ਸਾਡਾ ਸਮਾਜਿਕ ਮਿਲੀ ਜੁਲੀ ਸੰਸਕ੍ਰਿਤੀ ਅਤੇ ਸੱਭਿਆਚਾਰ ਦਾ ਗੁਲਦਸਤਾ ਹੈ। ਇਸ ਦੀ ਤੁਲਨਾ ਇੱਕ ਅਜਿਹੇ ਬਾਗ ਨਾਲ ਕੀਤੀ ਜਾ ਸਕਦੀ ਹੈ ਜਿਸ ਵਿੱਚ ਭਾਂਤ ਭਾਂਤ ਦੇ ਰੰਗਾਂ ਅਤੇ ਝਲਕਾਂ ਦੇ ਫੁੱਲ ਖਿੜੇ, ਜਿੱਥੇ ਕਿ ਹਰੇਕ ਫੁੱਲ ਦੀ ਅਲੱਗ ਪਛਾਣ ਹੈ, ਪਰੰਤੂ ਸਭ ਮਿਲਾ ਕੇ ਭਾਰਤ ਦੇ ਸੰਪੂਰਨ ਸੱਭਿਆਚਾਰਕ ਨਜ਼ਾਰੇ ਨੂੰ ਰੰਗੀਨ ਅਤੇ ਸ਼ੋਭਾਮਈ ਬਣਾ ਦਿੰਦੇ ਹਨ। ਭਾਰਤ ਹਿੰਦੂ, ਇਸਲਾਮ, ਸਿੱਖ, ਈਸਾਈ, ਬੁੱਧ, ਜੈਨ, ਪਾਰਸੀ ਅਤੇ ਹੋਰ ਧਰਮਾਂ ਦੇ ਸ਼ਰਧਾਲੂਆਂ ਦਾ ਘਰ ਹੈ। ਕਾਨੂੰਨ ਦੇ ਸਾਹਮਣੇ ਸਭ ਸਾਰੇ ਬਰਾਬਰ ਹਨ, ਉਹਨਾਂ ਨੂੰ ਸਭ ਤਰ੍ਹਾਂ ਦੀ ਸੁਤੰਤਰਤਾ ਹੈ, ਸਭ ਨੂੰ ਇੱਕ ਸਮਾਨ ਅਧਿਕਾਰ ਦਿੱਤੇ ਗਏ ਹਨ ਅਤੇ ਇੱਕੋ ਜਿਹੇ ਕਰਤੱਵਾਂ ਦਾ ਪਾਲਣ ਕਰਨਾ ਪੈਂਦਾ, ਸਭ ਨੂੰ ਇੱਕੋ ਜਿਹੇ ਅਧਿਕਾਰ ਹੈ ਅਤੇ ਡਿਊਟੀਜ਼ ਵੀ ਸਭ ਦੀ ਸੇਮ ਹੈ। ਭਾਰਤ ਵਿੱਚ ਅਨੇਕਾਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਇਹਨਾਂ ਵਿੱਚੋਂ ਕੁਝ ਦਾ ਜਨਮ ਸੰਸਕ੍ਰਿਤ ਤੋਂ, ਕੁਝ ਦਾ ਦ੍ਰਵਿੜ ਤੋਂ, ਅਸਾਮੀ, ਉੜੀਆ, ਉਰਦੂ, ਕੰਨੜ, ਕਸ਼ਮੀਰੀ, ਗੁਜਰਾਤੀ, ਤਮਿਲ, ਤੇਲਗੂ, ਪੰਜਾਬੀ, ਬੰਗਲਾ, ਮਰਾਠੀ, ਮਲਿਆਲਮ, ਸੰਸਕ੍ਰਿਤ, ਸਿੰਧੀ ਅਤੇ ਹਿੰਦੀ ਭਾਰਤ ਦੀਆਂ ਮੁੱਖ ਭਾਸ਼ਾਵਾਂ ਹਨ। ਇਹਨਾਂ ਸਾਰਿਆਂ ਨੂੰ ਸੰਵਿਧਾਨਿਕ ਦਰਜਾ ਦਿੱਤਾ ਗਿਆ ਹੈ ਅਤੇ ਸਾਰੀਆਂ ਸੰਵਿਧਾਨ 'ਚ ਸ਼ਾਮਿਲ ਨੇ 22 ਭਾਸ਼ਾਵਾਂ। ਦੱਖਣੀ ਭਾਰਤ ਦੀਆਂ 4 ਭਾਸ਼ਾਵਾਂ ਤਮਿਲ, ਤੇਲਗੂ, ਕੰਨੜ ਅਤੇ ਮਲਿਆਲਮ ਦਾ ਜਨਮ ਦ੍ਰਵਿੜ ਤੋਂ ਹੋ ਹੈ। ਇੱਥੇ ਇਹ ਸੋਚਣਾ ਗਲਤ ਹੋਵੇਗਾ ਕਿ ਇਹਨਾਂ ਭਾਸ਼ਾਵਾਂ ਨੂੰ ਬੋਲਣ ਵਾਲੇ ਸਾਰੇ ਲੋਕ ਦ੍ਰਵਿੜ ਨਸਲ ਦੇ ਹਨ ਜਾਂ ਸੰਸਕ੍ਰਿਤ ਤੋਂ ਪੈਦਾ ਹੋਣ ਵਾਲੀਆਂ ਭਾਸ਼ਾਵਾਂ ਨੂੰ ਬੋਲਣ ਵਾਲੇ ਸਾਰੇ ਲੋਕ ਆਰੀਆ ਵੰਸ਼ ਵਿੱਚੋਂ ਹਨ। ਪਤਾ ਲਗਾਓ ਕਿ ਭਾਰਤ ਦੇ ਕਿਸ ਖੇਤਰ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ। ਭਾਰਤ ਵਿੱਚ ਬਹੁਤ ਵੱਡੀ ਸੰਖਿਆ ਵਿੱਚ ਲੋਕ ਹਿੰਦੀ ਬੋਲਦੇ ਹਨ, ਨਾਲ ਹੀ ਅਨੇਕ ਲੋਕ ਇਸ ਭਾਸ਼ਾ ਨੂੰ ਸਮਝ ਵੀ ਲੈਂਦੇ ਹਨ। ਭਲੇ ਹੀ ਇਹ ਉਹਨਾਂ ਦੀ ਮਾਤ ਭਾਸ਼ਾ ਨਾ ਹੋਵੇ, ਹਿੰਦੀ ਨੂੰ ਰਾਜ ਭਾਸ਼ਾ ਦਾ ਸਥਾਨ ਵੀ ਮਿਲਿਆ ਹੋਇਆ ਹੈ। ਭਾਸ਼ਾ ਵਿਗਿਆਨੀਆਂ ਦਾ ਮੱਤ ਹੈ ਕਿ ਭਾਰਤ ਦੀਆਂ ਵਿਭਿੰਨ ਭਾਸ਼ਾਵਾਂ ਅਤੇ ਉਹਨਾਂ ਦੇ ਸਾਹਿਤ ਵਿੱਚ ਉੱਪਰੀ ਅੰਤਰ ਦੇ ਬਾਵਜੂਦ ਕਈ ਗੱਲਾਂ ਵਿੱਚ ਬਹੁਤ ਸਾਰੀਆਂ ਸਮਾਨਤਾ ਹਨ। ਹਿੰਦੀ ਦੇਖੋ ਸਾਡੀ ਰਾਸ਼ਟਰੀ ਭਾਸ਼ਾ, ਲੇਕਿਨ ਸਾਰੇ ਦੇਸ਼ ਦੇ ਵਿੱਚ ਹਿੰਦੀ ਬੋਲੀ ਜਾਂਦੀ ਹੈ। ਸਾਰੀਆਂ ਭਾਰਤੀ ਭਾਸ਼ਾਵਾਂ ਦਾ ਗੁਣ ਸਾਂਝੇ ਸਵਰ ਤੋਂ ਹੈ, ਅਰਥਾਤ ਉਹਨਾਂ ਦਾ ਸੰਬੰਧ ਧੁਨੀ ਤੋਂ ਹੈ। ਸਭ ਦੀ ਬਣਤਰ ਵੀ ਲਗਭਗ ਇੱਕੋ ਜਿਹੀ ਹੈ। ਸਭ ਤੋਂ ਅਨੋਖੀ ਗੱਲ ਹੈ ਕਿ ਸਾਰੀਆਂ ਭਾਸ਼ਾਵਾਂ ਦੇ ਸ਼ਬਦ ਭੰਡਾਰ ਵਿੱਚ ਵੀ ਸਮਾਨਤਾ ਹੈ, ਬਹੁਤਾ ਅੰਤਰ ਨਹੀਂ ਹੈ। ਇਸ ਦੇ ਬਾਵਜੂਦ ਵੀ ਕਈ ਲੋਕ ਭਾਸ਼ਾਈ ਅਤੇ ਜਾਤੀ ਆਧਾਰ 'ਤੇ ਵੰਡਣ ਦਾ ਕੰਮ ਆਪਣੇ ਖਾਸ ਸਵਾਲ ਸਭ ਨੂੰ ਮਿਲ ਕੇ ਲੋਕਤੰਤਰ ਅਤੇ ਸਮਾਜਵਾਦ ਦੇ ਅਸੂਲ, ਸੰਗਠਿਤ ਅਤੇ ਧਨਵਾਨ ਭਾਰਤ ਦਾ ਨਿਰਮਾਣ ਕਰਨਾ ਸਾਨੂੰ ਆ ਚੁੱਕੇ ਹਨ। ਇਹਨਾਂ 55 ਸਾਲਾਂ ਵਿੱਚ ਸਾਡੀਆਂ ਸਫਲਤਾਵਾਂ ਘੱਟ ਨਹੀਂ। ਇਸ ਕਰਕੇ ਸਮਾਜਿਕ ਅਤੇ ਖੇਤਰੀ ਅਸੰਤੁਲਨ, ਬੇਰੁਜ਼ਗਾਰੀ, ਜਨਸੰਖਿਆ ਦੇ ਹੱਲ ਲੱਭਣੇ ਹੋਣਗੇ। ਇਸ ਦਿਸ਼ਾ ਵਿੱਚ ਮਾਨਸਿਕ ਤੌਰ 'ਤੇ ਬੌਧਿਕ ਮਨੁੱਖੀ ਸਾਧਨਾਂ ਦਾ ਵਿਕਾਸ ਹੋਣਾ ਜ਼ਰੂਰੀ ਹੈ। ਇਹਦਾ ਲਾਸਟ ਪੁਆਇੰਟ ਆ ਜਨਸੰਖਿਆ ਦਾ ਵਾਧਾ। ਅਕਸਰ ਕਿਹਾ ਜਾਂਦਾ ਹੈ ਕਿ ਭਾਰਤ ਦੀ ਜਨਸੰਖਿਆ ਬਹੁਤ ਤੇਜ਼ ਗਤੀ ਨਾਲ ਵੱਧ ਰਹੀ ਹੈ, ਅਜਿਹਾ ਕਿਉਂ? ਇਸ 'ਤੇ ਵਿਚਾਰ ਕਰਨਾ ਹੋਵੇਗਾ। ਜਨਸੰਖਿਆ ਦੀ ਕੁਦਰਤੀ ਵਾਧਾ ਦਰ ਜਨਮ ਦਰ ਅਤੇ ਮੌਤ ਦਰ ਅਤੇ ਅੰਤਰ 'ਤੇ ਨਿਰਭਰ ਕਰਦੀ ਹੈ, ਮਤਲਬ ਕਿ ਜਨਮ ਦਰ ਕਿਸ ਤਰੀਕੇ ਨਾਲ ਵੱਧ ਰਹੀ ਆ ਅਤੇ ਮੌਤ ਦਰ ਕਿਸ ਤਰੀਕੇ ਨਾਲ ਘੱਟ ਰਹੀ ਹੈ, ਇਸ ਅੰਤਰ 'ਤੇ ਜਨਸੰਖਿਆ ਨਿਰਭਰ ਕਰਦੀ ਹੈ। ਮੌਤ ਦਰ ਤੋਂ ਜਨਮ ਦਰ ਕਿੰਨਾ ਵਧੇਰੇ ਹੋਵੇਗੀ, ਵਾਧਾ ਦਰ ਉਨੀ ਹੀ ਵਾਧੀ ਹੋਵੇਗੀ। ਦੋਨਾਂ ਵਿੱਚ ਘੱਟ ਅੰਤਰ ਹੋਣ ਕਰਕੇ ਵਾਧਾ ਦਰ ਵੀ ਘੱਟ ਹੋਵੇਗੀ। ਜਨਸੰਖਿਆ ਦੇ ਵਾਧੇ ਨੂੰ ਪ੍ਰਭਾਵਿਤ ਕਰਨ ਵਾਲਾ ਤੀਸਰਾ ਤੱਤ ਪ੍ਰਵਾਸ ਹੈ, ਮਤਲਬ ਕਿ ਇੱਕ ਸ਼ਹਿਰ ਤੋਂ ਛੱਡ ਕੇ ਦੂਜੇ ਸ਼ਹਿਰ ਵਿੱਚ ਵੱਸ ਜਾਣਾ। ਜਨਸੰਖਿਆ ਦਾ ਕੁਦਰਤੀ ਵਾਧਾ ਘੱਟ ਹੋਣ 'ਤੇ ਵੀ ਪ੍ਰਵਾਸ ਦੇ ਕਰਕੇ ਕਿਸੇ ਜਗ੍ਹਾ ਦੀ ਵਾਧਾ ਦਰ ਜ਼ਿਆਦਾ ਹੋ ਸਕਦੀ ਹੈ। ਉਦਾਹਰਣ ਦੇ ਲਈ, ਦੇਸ਼ ਦੀ ਸ਼ਹਿਰੀ ਜਨਸੰਖਿਆ ਦੇ ਜਨਮ ਅਤੇ ਮੌਤ ਦਰ ਦੋਵੇਂ ਹੀ ਪੇਂਡੂ ਜਨਸੰਖਿਆ ਦੀ ਤੁਲਨਾ ਵਿੱਚ ਕਾਫ਼ੀ ਘੱਟ ਹਨ, ਪਰੰਤੂ ਸ਼ਹਿਰੀ ਜਨਸੰਖਿਆ ਵਾਧਾ ਦਰ ਪੇਂਡੂ ਜਨਸੰਖਿਆ ਦੀ ਤੁਲਨਾ ਵਿੱਚ ਲਗਭਗ 2 ਗੁਣਾ ਹੈ। ਇਸ ਦਾ ਮੁੱਖ ਕਾਰਨ ਪੇਂਡੂ ਖੇਤਰਾਂ ਤੋਂ ਸ਼ਹਿਰਾਂ ਦੇ ਵੱਲ ਵੱਡੇ ਪੱਧਰ 'ਤੇ ਹੋਣ ਵਾਲਾ ਜਨਸੰਖਿਆ ਦਾ ਪ੍ਰਵਾਸ ਹੈ। ਪੇਂਡੂ ਖੇਤਰਾਂ ਤੋਂ ਲੋਕ ਸ਼ਹਿਰਾਂ ਵਿੱਚ ਆ ਕੇ ਵੱਸ ਰਹੇ। ਇਹ ਭਾਰਤ ਵਿੱਚ ਜਨਸੰਖਿਆ ਦੇ ਵਾਧੇ ਦੀ ਸਾਰਣੀ ਹੈ, ਜਿਹੜੀ 901 ਤੋਂ 2011 ਤੱਕ। ਉਪਰੋਕਤ ਸਾਰਣੀ ਨੂੰ ਦੇਖਣ ਤੋਂ ਪਤਾ ਚੱਲਦਾ ਹੈ ਕਿ ਸਭ ਤੋਂ ਉੱਚੀ ਦਰ ਜਨਮ ਦਰ 1901 ਤੋਂ 11 ਦਹਾਕੇ ਵਿੱਚ ਸੀ। ਉਦੋਂ ਤੋਂ ਲੈ ਕੇ ਇਹ ਜਨਮ ਦਰ ਹੌਲੀ ਹੌਲੀ ਘੱਟਦੀ ਹੈ, ਕਿਤੇ ਕਿਤੇ ਵਿਚਕਾਰ ਵਿੱਚ ਫਿਰ ਤੋਂ ਵਧਣ ਦਾ ਸੰਕੇਤ ਵੀ ਮਿਲਦਾ ਹੈ। ਪਿਛਲੇ 40 ਸਾਲਾਂ ਵਿੱਚ ਇਹ 1981 ਤੋਂ 91 ਵਿੱਚ ਸਭ ਤੋਂ ਘੱਟ 32.7 ਵਿਅਕਤੀ ਪ੍ਰਤੀ ਹਜ਼ਾਰ ਸੀ। ਇਸ ਵਿੱਚ ਕੁੱਲ ਮਿਲਾ ਕੇ ਪਿਛਲੇ 90 ਸਾਲਾਂ ਵਿੱਚ 1/3 ਦੀ ਘਾਟ ਆਈ। ਇਸ ਤੋਂ ਉਲਟ ਮੌਤ ਦਰ ਵਿੱਚ ਘਾਟਾ ਬਹੁਤ ਤੇਜ਼ੀ ਨਾਲ ਹੋਇਆ ਹੈ। ਮੌਤ ਦਰ ਵਿੱਚ ਇਹਨਾਂ 9 ਦਹਾਕਿਆਂ ਵਿੱਚ 47.2 ਵਿਅਕਤੀ ਪ੍ਰਤੀ ਹਜ਼ਾਰ ਤੋਂ ਘੱਟ ਕੇ ਕੇਵਲ 11.7 ਵਿਅਕਤੀ ਪ੍ਰਤੀ ਹਜ਼ਾਰ ਰਹਿ ਗਈ ਹੈ। ਇਸ ਤਰ੍ਹਾਂ ਜਿੱਥੇ ਇੱਕ ਪਾਸੇ ਜਨਮ ਦਰ ਵਿੱਚ ਹੌਲੀ ਹੌਲੀ ਘਾਟ ਆ ਰਹੀ ਹੈ, ਉੱਥੇ ਮੌਤ ਦਰ ਵਿੱਚ ਭਾਰੀ ਗਿਰਾਵਟ ਆਈ ਹੈ। ਹੁਣ ਇਹੀ ਲੱਗਦਾ ਹੈ ਕਿ ਜੇਕਰ ਸਾਨੂੰ ਆਪਣੀ ਜਨਸੰਖਿਆ ਦੀ ਵਾਧਾ ਦਰ ਨੂੰ ਘੱਟ ਕਰਨਾ ਹੈ ਤਾਂ ਜਨਮ ਦਰ ਘੱਟ ਕਰਨ 'ਤੇ ਵੀ ਧਿਆਨ ਦੇਣਾ ਪਵੇਗਾ। ਮੌਤ ਦਰ ਵੱਧ, ਜਨਮ ਦਰ ਘੱਟ। ਮੌਤ ਦਰ ਵਿੱਚ ਤੇਜ਼ੀ ਨਾਲ ਗਿਰਾਵਟ ਦਾ ਮੁੱਖ ਕਾਰਨ ਸੰਪੂਰਨ ਵਾਤਾਵਰਣ ਸੁਧਾਰ ਦੇ ਨਾਲ ਨਾਲ ਸਿਹਤ ਸੇਵਾਵਾਂ ਦੇ ਫੈਲਾਅ ਤੋਂ, ਮਤਲਬ ਕਿ ਅਸੀਂ ਹਰ ਇੱਕ ਬਿਮਾਰੀ ਦਾ ਇਲਾਜ ਲੱਭ ਗਿਆ, ਜਿਨ੍ਹਾਂ ਦੇ ਕਿ ਜਿਹੜੇ ਬਜ਼ੁਰਗ ਨੇ ਮਰਨ ਦੇ ਕੰਢੇ ਹੁੰਦੇ ਆ, ਦਵਾਈਆਂ ਦੇ ਸਹਾਰੇ ਉਹ ਲੰਬੀ ਉਮਰ ਜੀਂਦੇ ਨੇ। ਇਸ ਕਰਕੇ ਵੀ ਮੌਤ ਦਰ ਘੱਟ ਰਹੀ ਹੈ, ਗਿਰਾਵਟ ਆ ਰਹੀ ਹੈ। ਨਾਲ ਹੀ ਸਿੱਖਿਆ ਦਾ ਫੈਲਾਓ, ਪੁਰਾਣੇ ਰੀਤੀ ਰਿਵਾਜਾਂ ਵਿੱਚ ਬਦਲਾਓ, ਲੋਕਾਂ ਵਿੱਚ ਜਾਗਰੂਕਤਾ ਆਉਣਾ ਵੀ ਮੁੱਖ ਕਾਰਨ ਰਹੇ ਹਨ। ਮੌਤ ਦਰ ਹੁਣ ਕਾਫ਼ੀ ਹੇਠਲੇ ਪੱਧਰ 'ਤੇ ਪਹੁੰਚ ਗਈ ਹੈ,
ਇਸ ਤੋਂ ਅੱਗੇ ਇਸ ਵਿੱਚ ਹੋਰ ਗਿਰਾਵਟ ਘੱਟ ਅਤੇ ਬਹੁਤ ਹੌਲੀ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਜਨਸੰਖਿਆ ਦੇ ਵਧਣ 'ਤੇ ਰੋਕ ਲਗਾਉਣ ਲਈ ਸਾਨੂੰ ਜਨਮ ਦਰ ਘੱਟ ਕਰਨ 'ਤੇ ਜ਼ੋਰ ਦੇਣਾ ਹੋਗਾ। ਸਮਾਜ ਦੇ ਗਰੀਬ ਵਰਗਾਂ ਵਿੱਚ ਜਿੱਥੇ ਅਜੇ ਵੀ ਮੌਤ ਦਰ ਕਾਫ਼ੀ ਉੱਚੀ ਹੈ, ਉੱਥੇ ਇਸ ਨੂੰ ਘੱਟ ਕਰਨ 'ਤੇ ਜ਼ੋਰ ਦੇਣਾ ਹੋਵੇਗਾ। ਨਾਲ ਹੀ ਗਰੀਬੀ, ਬੇਰੁਜ਼ਗਾਰੀ, ਇਸਤਰੀ ਅਨਪੜ੍ਹਤਾ ਵਿੱਚ ਕਮੀ ਕਰਕੇ ਲੋਕਾਂ ਨੂੰ ਸਮੱਸਿਆਵਾਂ ਦੇ ਪ੍ਰਤੀ ਜਾਗਰੂਕ ਬਣਾਉਣਾ ਪਵੇਗਾ। ਸਰਕਾਰ ਦਾ ਧਿਆਨ ਹੁਣ ਨਸ਼ਬੰਦੀ ਜਿਹੇ ਪ੍ਰੋਗਰਾਮਾਂ ਤੋਂ ਹਟ ਕੇ ਮਾਂ ਬੱਚਾ ਸਿਹਤ ਸੇਵਾਵਾਂ ਵਿੱਚ ਸੁਧਾਰ, ਇਸਤਰੀ ਸਿੱਖਿਆ, ਇਸਤਰੀ ਅਧਿਕਾਰ ਅਤੇ ਜਨ ਜਾਗਰਣ ਦੇ ਕੰਮਾਂ ਉੱਤੇ। ਦੋ ਬੱਚਿਆਂ ਦੇ ਪਰਿਵਾਰ ਨੂੰ ਰਾਸ਼ਟਰੀ ਆਦਰਸ਼ ਮੰਨਿਆ ਗਿਆ ਹੈ। ਸੱਚਮੁੱਚ ਹੀ ਜੇਕਰ ਸਾਨੂੰ ਵਿਕਾਸ ਦੀ ਗਤੀ ਵਿੱਚ ਤੇਜ਼ੀ ਲਿਆਉਣੀ ਹੈ, ਲੋਕਾਂ ਦੇ ਜੀਵਨ ਪੱਧਰ ਵਿੱਚ ਸੁਧਾਰ ਲਿਆਉਣਾ ਹੈ, ਗਰੀਬੀ ਅਤੇ ਬੇਰੁਜ਼ਗਾਰੀ 'ਤੇ ਕਾਬੂ ਪਾਉਣਾ ਹੈ ਤਾਂ ਜਨਸੰਖਿਆ ਦੇ ਵਾਧੇ 'ਤੇ ਰੋਕ ਲਗਾਉਣੀ ਹੀ ਪਵੇਗੀ। ਲਾਸਟ ਨੈਕਸਟ ਪੁਆਇੰਟ ਹੈ ਇਹਦਾ, ਨੈਕਸਟ ਅਤੇ ਲਾਸਟ ਪੁਆਇੰਟ ਹੈ ਇਹਦਾ ਬੇਟਾ, ਸਿੱਖਿਆ ਅਤੇ ਸਿਹਤ। ਸਿੱਖਿਆ ਮਨੁੱਖ ਦੇ ਸੰਪੂਰਨ ਵਿਕਾਸ ਦੇ ਲਈ ਬਹੁਤ ਜ਼ਰੂਰੀ ਹੈ। ਆਜ਼ਾਦੀ ਦੇ ਸਮੇਂ ਦੇਸ਼ ਵਿੱਚ 14% ਹੀ ਲੋਕ ਪੜ੍ਹੇ ਸਨ। ਸਿੱਖਿਆ ਦਾ ਅਰਥ ਘੱਟ ਤੋਂ ਘੱਟ ਨਾ ਲਿਖਣ ਅਤੇ ਪੜ੍ਹਨ ਤੱਕ ਹੀ ਸੀਮਤ ਸੀ, ਲਿਮਿਟਡ ਸੀ, ਮਤਲਬ ਸਿਰਫ ਇੰਨਾ ਪੜ੍ਹਦੇ ਸੀ ਵੀ ਪੜ੍ਹਿਆ ਲਿਖਿਆ ਜਾ ਸਕੇ, ਕੁਛ ਚੀਜ਼ਾਂ ਸਾਈਨ ਕੀਤੇ ਜਾ ਸਕਣ। ਸਾਲ 2011 ਵਿੱਚ ਹੋਈ ਲੋਕ ਗਿਣਤੀ ਦੇ ਅਨੁਸਾਰ ਦੇਸ਼ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਗਿਣਤੀ 74.04% ਹੈ। ਪਹਿਲਾਂ ਸਾਡੇ ਦੇਸ਼ ਵਿੱਚ ਕੇਵਲ 6 ਕਰੋੜ ਲੋਕ ਹੀ ਪੜ੍ਹੇ ਲਿਖੇ ਸਨ, ਪਰ ਹੁਣ ਇਹਨਾਂ ਦੀ ਸੰਖਿਆ ਵੱਧ ਕੇ 67.37 ਕਰੋੜ ਹੋ ਗਈ ਹੈ, ਜਿਸ ਦਾ ਮਤਲਬ ਪੜ੍ਹੇ ਲਿਖਿਆ ਦੀ ਮਾਤਰਾ ਵਿੱਚ 11 ਗੁਣਾ ਵਾਧਾ ਹੋਇਆ ਹੈ। ਪਰੰਤੂ ਵਿਚਾਰ ਕਰਨ ਵਾਲੀ ਗੱਲ ਹੈ ਕਿ ਇਸੇ ਸਮੇਂ ਦੌਰਾਨ ਅਨਪੜ੍ਹ ਲੋਕਾਂ ਦੀ ਸੰਖਿਆ ਵੀ ਵਧੀ ਹੈ। ਜੇ ਪੜ੍ਹੇ ਲਿਖੇ ਵੱਧ ਗਏ ਨੇ ਤਾਂ ਨਾਲ ਨਾਲ ਅਨਪੜ੍ਹਤਾ ਵੀ ਵਧੀ ਹੈ। 1991 ਵਿੱਚ ਕੁੱਲ 30 ਕਰੋੜ ਲੋਕ ਅਨਪੜ੍ਹ ਸਨ, ਪਰ 50 ਸਾਲਾਂ ਬਾਅਦ 2001 ਵਿੱਚ ਅਨਪੜ੍ਹਾਂ ਦੀ ਸੰਖਿਆ ਵੱਧ ਕੇ 35 ਕਰੋੜ ਹੋ ਗਈ, 5 ਕਰੋੜ ਹੋਰ ਵੱਧ ਗਏ। ਸਾਡੇ ਦੇਸ਼ ਦੇ ਸੰਵਿਧਾਨ ਵਿੱਚ ਨਿਰਦੇਸ਼ ਸਿਧਾਂਤਾਂ ਦੇ ਅਨੁਸਾਰ 14 ਸਾਲ ਦੀ ਉਮਰ ਦੇ ਸਾਰੇ ਬੱਚਿਆਂ ਨੂੰ ਸਿੱਖਿਆ ਦੇਣੀ ਸਰਕਾਰ ਦੀ ਜ਼ਿੰਮੇਵਾਰੀ ਮੰਨਿਆ ਗਿਆ, ਪਰ ਆਜ਼ਾਦੀ ਦੇ 50 ਸਾਲ ਪੂਰੇ ਹੋਣ ਤੋਂ ਬਾਅਦ ਵੀ ਇਹ ਇੱਕ ਦਿਨ ਦਾ ਸੁਪਨਾ ਬਣ ਕੇ ਰਹਿ ਗਿਆ। ਇਸ ਮਾਮਲੇ ਵਿੱਚ ਕੁਝ ਸਮੱਸਿਆਵਾਂ ਹਨ। ਦੇਸ਼ ਵਿੱਚ ਦੂਰ ਦੁਰਾਡੇ ਖੇਤਰਾਂ ਵਿੱਚ ਫੈਲੇ ਹੋਏ 51.2 ਲੱਖ ਪਿੰਡਾਂ ਵਿੱਚ ਸਿੱਖਿਆ ਸਹੂਲਤਾਂ ਮੁਹੱਈਆ ਕਰਾਉਣਾ ਵੀ ਇੱਕ ਸਮੱਸਿਆ, ਪਿੰਡ ਦੂਰ ਨੇ, ਸਿੱਖਿਆਵਾਂ ਨਹੀਂ ਪਹੁੰਚਾਈ ਜਾ ਸਕਦਾ। ਹਰ ਪਿੰਡ ਵਿੱਚ ਸਕੂਲ ਖੋਲ੍ਹਣਾ ਅਤੇ ਹਰ ਮਾਂ ਬਾਪ ਨੂੰ ਆਪਣੇ ਬੱਚੇ ਨੂੰ ਸਕੂਲ ਭੇਜਣ ਲਈ ਰਜ਼ਾਮੰਦ ਕਰਨਾ ਬਹੁਤ ਹੀ ਮੁਸ਼ਕਿਲ ਕੰਮ ਹੈ। ਹਰ ਇੱਕ ਪੇਰੈਂਟਸ ਨੂੰ ਜਾ ਕੇ ਘਰ ਘਰ ਜਾ ਕੇ ਮਨਾਉਣਾ ਵੀ ਆਪਣੇ ਬੱਚੇ ਨੂੰ ਸਕੂਲ ਭੇਜੋ ਬਹੁਤ ਮੁਸ਼ਕਿਲ ਦਾ ਕੰਮ ਆ ਅਤੇ ਬਹੁਤ ਮਿਹਨਤ ਦਾ ਵੀ। ਚਾਹੇ ਦੇਸ਼ ਵਿੱਚ ਹਰ ਪਿੰਡ ਵਿੱਚ ਸਕੂਲ ਖੋਲ੍ਹਣ ਨੂੰ ਪਹਿਲ ਦਿੱਤੀ ਗਈ ਹੈ, ਹੁਣ ਦੇਸ਼ ਵਿੱਚ 5 ਲੱਖ ਤੋਂ ਵੀ ਵੱਧ ਪ੍ਰਾਇਮਰੀ ਸਕੂਲ ਹਨ। ਸਾਲ 1951 ਵਿੱਚ ਇਹਨਾਂ ਦੀ ਸੰਖਿਆ ਕੇਵਲ 2 ਲੱਖ ਸੀ। ਇਸੇ ਦੌਰਾਨ ਮਿਡਲ ਸਕੂਲਾਂ ਦੀ ਸੰਖਿਆ ਵੀ 10 ਗੁਣਾ ਵੱਧ ਗਈ। ਪਹਿਲਾਂ 15 ਪ੍ਰਾਇਮਰੀ ਸਕੂਲਾਂ ਦੇ ਪਿੱਛੇ 1 ਮਿਡਲ ਸਕੂਲ ਸੀ, ਹੁਣ 4 ਦੇ ਪਿੱਛੇ 1 ਹੈ। ਇਸ ਤੋਂ ਬਿਨਾਂ ਕਈ ਰਾਜ ਸਰਕਾਰਾਂ ਨੇ ਚਲਦੇ ਫਿਰਦੇ ਅਤੇ ਰਾਜ ਦੇ ਸਕੂਲਾਂ ਦੇ ਪ੍ਰਬੰਧ ਵੀ ਕੀਤੇ ਨੇ। ਚਲਦੇ ਫਿਰਦੇ ਮਤਲਬ ਜਿਹੜਾ ਰੋਜ਼ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾ ਕੇ ਲੋਕਾਂ ਨੂੰ ਸਿੱਖਿਆ ਦੇ ਸਕਦਾ, ਈਵਨਿੰਗ ਕਲਾਸਿਸ ਲਗਾਉਂਦੇ ਨੇ ਤਾਂ ਕਿ ਜਿਹੜੇ ਬੱਚੇ ਜਿਹੜੇ ਲੋਕ ਰਾਤ ਸਵੇਰੇ ਕੰਮ ਕਰਦੇ ਉਹ ਸ਼ਾਮ ਨੂੰ ਆ ਕੇ ਪੜ੍ਹ ਸਕਣ। ਲੜਕੀਆਂ ਦੀ ਸਿੱਖਿਆ 'ਤੇ ਵਿਸ਼ੇਸ਼ ਜ਼ੋਰ ਦੇਣ ਲਈ ਲੜਕੀਆਂ ਲਈ ਹੋਸਟਲ ਆਦਿ ਦਾ ਵੀ ਪ੍ਰਬੰਧ ਕੀਤੇ ਹੋਏ ਹਨ। ਹੋਸਟਲ ਦਾ ਵੀ ਪ੍ਰਬੰਧ ਅਤੇ ਆਕਰਸ਼ਣ ਦਿੱਤਾ ਜਾ ਰਿਹਾ ਹੈ, ਪਰੰਤੂ ਕਈ ਰਾਜਾਂ ਵਿੱਚ ਬੱਚਿਆਂ ਦਾ ਵੱਡੀ ਪੱਧਰ 'ਤੇ ਅੱਧ ਵਿਚਕਾਰ ਹੀ ਸਕੂਲੀ ਸਿੱਖਿਆ ਛੱਡ ਦੇਣਾ ਚਿੰਤਾ ਦੀ ਗੱਲ ਹੈ। ਮਤਲਬ ਕਿ ਥੋੜ੍ਹਾ ਪੜ੍ਹਦੇ ਨੇ ਫਿਰ ਵਿੱਚੋਂ ਪੜ੍ਹਾਈ ਛੱਡ ਕੇ ਚਲੇ ਜਾਂਦੇ ਨੇ। ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ, ਝਾਰਖੰਡ ਅਤੇ ਰਾਜਸਥਾਨ ਅਜਿਹੇ ਮੁੱਖ ਸ਼ਹਿਰ ਹਨ। ਇਹਨਾਂ 5 ਹੀ ਰਾਜਾਂ ਵਿੱਚ ਪੜ੍ਹੇ ਲਿਖਿਆ ਦੀ ਮਾਤਰਾ ਹੋਰ ਸਾਰੇ ਰਾਜਾਂ ਤੋਂ ਘੱਟ ਹੈ। ਇਸ ਤੋਂ ਉਲਟ ਕੇਰਲ ਦੇਸ਼ ਦਾ ਇੱਕ ਅਜਿਹਾ ਰਾਜ ਹੈ ਜਿੱਥੇ ਪੜ੍ਹੇ ਲਿਖਿਆ ਦੀ ਦਰ ਉੱਚੀ ਹੈ ਬਲਕਿ ਸਭ ਤੋਂ ਵੱਧ ਹੈ। ਅਜੇ ਵੀ ਦੇਸ਼ ਵਿੱਚ 100 ਬੱਚਿਆਂ ਵਿੱਚ ਕੇਵਲ 25 ਬੱਚੇ ਹੀ 8ਵੀਂ ਜਮਾਤ ਤੱਕ ਪਹੁੰਚਦੇ ਹਨ। ਇਸ ਤਰ੍ਹਾਂ ਦੇਸ਼ ਦੇ 3/4 ਬੱਚੇ ਸਿੱਖਿਆ ਦੇ ਅਸਲੀ ਲਾਭ ਤੋਂ ਵਾਂਝੇ ਰਹਿ ਜਾਂਦੇ ਹਨ। ਉੱਚ ਅਤੇ ਉਦਯੋਗਿਕ ਸਿੱਖਿਆ ਦੀ ਭਾਰੀ ਘਾਟ ਹੈ। ਸਿਹਤ ਸੇਵਾਵਾਂ ਬਾਰੇ ਆਜ਼ਾਦੀ ਵਿੱਚੋਂ ਦੇਸ਼ ਵਿੱਚੋਂ ਆਜ਼ਾਦੀ ਤੋਂ ਬਾਅਦ ਕਾਫ਼ੀ ਵਿਸਤਾਰ ਹੋਇਆ। ਜੀਵਨ ਸੰਭਾਵਨਾ ਵਿੱਚ ਵੀ ਕਾਫ਼ੀ ਵਾਧਾ ਹੋਇਆ। ਸਿੱਖਿਆ ਦਾ ਫੈਲਾਅ ਅਤੇ ਵੱਧਦੀ ਜਾਗਰੂਕਤਾ ਦੇ ਕਾਰਨ ਵੀ ਸਿਹਤ ਸੇਵਾਵਾਂ ਵਿੱਚ ਤਬਦੀਲੀ ਆਈ। ਖਾਦ ਪਦਾਰਥਾਂ ਦੇ ਵਾਧੇ ਨਾਲ ਪ੍ਰਤੀ ਵਿਅਕਤੀ ਖਾਦ ਪਦਾਰਥਾਂ ਦੀ ਵਰਤੋਂ ਵਧੀ ਹੈ, ਪਰੰਤੂ ਖਰੀਦ ਸ਼ਕਤੀ ਦੀ ਘਾਟ ਕਰਕੇ ਦੇਸ਼ ਦੇ ਕਾਫ਼ੀ ਲੋਕਾਂ ਨੂੰ 2 ਸਮੇਂ ਦਾ ਭੋਜਨ ਵੀ ਠੀਕ ਤਰ੍ਹਾਂ ਨਹੀਂ ਮਿਲਦਾ। ਦੇਸ਼ ਵਿੱਚ ਇਸ ਸਮੇਂ 1 ਲੱਖ ਲੋਕਾਂ ਦੇ ਪਿੱਛੇ 1 ਹਸਪਤਾਲ ਅਤੇ 1400 ਲੋਕਾਂ ਦੇ ਪਿੱਛੇ 1 ਬਿਸਤਰ ਮਿਲਦਾ ਹੈ। ਕੋਈ ਉਤਸ਼ਾਹਜਨਕ ਸਥਿਤੀ ਨਹੀਂ ਹੈ। ਪਿੰਡਾਂ ਅਤੇ ਸ਼ਹਿਰਾਂ ਦੀਆਂ ਝੁੱਗੀਆਂ ਝੋਪੜੀਆਂ ਵਿੱਚ ਸ਼ੁੱਧ ਪੀਣ ਵਾਲੇ ਪਾਣੀ ਦੀ ਘਾਟ ਦੇ ਕਾਰਨ ਅਨੇਕਾਂ ਲੋਕ ਪੀਣ ਵਾਲੇ ਜਲ ਦੀਆਂ ਬਿਮਾਰੀਆਂ ਤੋਂ ਪੀੜਤ ਦਿਖਾਈ ਦਿੰਦੇ ਹਨ। ਸ਼ੁੱਧ ਪਾਣੀ ਪੀਣ ਲਈ ਪ੍ਰਬੰਧ ਕਰਨਾ ਇੱਕ ਰਾਸ਼ਟਰੀ ਸਮੱਸਿਆ ਹੈ। ਸਰਕਾਰ ਰਾਜੀਵ ਗਾਂਧੀ ਰਾਸ਼ਟਰੀ ਪੀਣ ਵਾਲੇ ਪਾਣੀ ਦੀ ਯੋਜਨਾ ਦੇ ਅਧੀਨ ਇਸ ਸਮੱਸਿਆ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਭਾਵੇਂ ਪਿਛਲੇ ਸਮਿਆਂ ਵਿੱਚ ਹੋਣ ਵਾਲੀਆਂ ਚੇਚਕ, ਹੈਜਾ ਅਤੇ ਪਲੇਗ ਵਰਗੀਆਂ ਭਿਅੰਕਰ ਮਹਾਂਮਾਰੀਆਂ 'ਤੇ ਕਾਬੂ ਪਾ ਲਿਆ ਗਿਆ ਹੈ, ਪਰੰਤੂ ਦੇਸ਼ ਦੇ ਕੁਝ ਭਾਗਾਂ ਵਿੱਚ ਮਲੇਰੀਆ ਫਿਰ ਤੋਂ ਉੱਭਰ ਆਉਣਾ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਸਿਹਤ ਸੇਵਾਵਾਂ ਦੇ ਖੇਤਰ ਵਿੱਚ ਕਾਫ਼ੀ ਉੱਨਤੀ ਹੋਣ ਦੇ ਬਾਅਦ ਵੀ ਸਭ ਨੂੰ ਸੁਚੱਜੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਦਾ ਭਾਰਤ ਸਰਕਾਰ ਦਾ ਟੀਚਾ ਪੂਰਾ ਹੋਣ ਦੀਆਂ ਸੰਭਾਵਨਾਵਾਂ ਘੱਟ ਹੀ ਦਿਖਾਈ ਦਿੰਦੀਆਂ ਹਨ। ਦੇਸ਼ ਦੀ ਜਨਸੰਖਿਆ ਇੱਥੇ ਮਿਲਣ ਵਾਲੇ ਸਾਧਨਾਂ ਦੀ ਤੁਲਨਾ ਵਿੱਚ ਨਾ ਕੇਵਲ ਵੱਧ ਹੈ ਬਲਕਿ ਇਸ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਲੋਕਾਂ ਨੂੰ ਨਾ ਕੇਵਲ ਭੋਜਨ ਮੁਹੱਈਆ ਕਰਾਉਣਾ ਹੀ ਜ਼ਰੂਰੀ ਹੈ, ਸਗੋਂ ਲੋਕਾਂ ਦੇ ਜੀਵਨ ਪੱਧਰ ਨੂੰ ਵੀ ਉੱਚਾ ਚੁੱਕਣ ਦੀ ਜ਼ਰੂਰਤ ਹੈ।
ਇਸ ਦੇ ਲਈ ਸਿਹਤ ਸਿੱਖਿਆ, ਸਮਾਜਿਕ ਸੇਵਾਵਾਂ, ਸਮਾਜਿਕ ਸੁਰੱਖਿਆ, ਤਕਨੀਕੀ ਗਿਆਨ ਆਦਿ ਦੇ ਮੁੱਦਿਆਂ 'ਤੇ ਵੀ ਜ਼ੋਰ ਦੇਣਾ ਹੋਵੇਗਾ। ਇਸ ਤੋਂ ਬਾਅਦ ਵੀ ਮਨੁੱਖੀ ਸਾਧਨਾਂ ਦੀ ਵਿਸ਼ੇਸ਼ਤਾ ਵਧਾਈ ਜਾ ਸਕੇ। ਇਹ ਕੀਮਤੀ ਵਿਸ਼ੇਸ਼ਤਾ ਇੱਕ ਸੰਪੂਰਨ ਨਾਗਰਿਕ ਵਿੱਚ ਹੀ ਮਿਲਦੀ ਹੈ, ਜੋ ਕਿਸੇ ਵੀ ਦੇਸ਼ ਦਾ ਸਭ ਤੋਂ ਮਹੱਤਵਪੂਰਨ ਸਾਧਨ ਹੈ। ਗੁਣਾਂ ਨਾਲ ਭਰਪੂਰ ਨਾਗਰਿਕਾਂ ਵਿੱਚ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੀ ਕੁਦਰਤੀ ਸੋਚ ਅਤੇ ਪ੍ਰਬਲ ਇੱਛਾ ਵੀ ਹੋਣੀ ਚਾਹੀਦੀ ਹੈ। ਇਸ ਨਾਲ ਸਾਡੇ ਸੀਮਤ ਸਾਧਨਾਂ ਦੇ ਜ਼ਿਆਦਾ ਤੋਂ ਜ਼ਿਆਦਾ ਪ੍ਰਯੋਗ ਦੀ ਸੰਭਾਵਨਾ ਭਾਵਨਾ ਦੀ ਸਮਾਈ ਹੁੰਦੀ ਹੈ। ਇਸ ਲਈ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਵਾਤਾਵਰਣ ਅਤੇ ਸੀਮਤ ਸਾਧਨਾਂ ਦੀ ਪੂਰੀ ਸੰਭਾਲ ਕਰੀਏ। ਵਾਤਾਵਰਣ ਅਤੇ ਸਾਧਨਾਂ ਦੇ ਵੱਲ ਸਾਡਾ ਨਜ਼ਰੀਆ ਵਿਗਿਆਨਿਕ ਹੋਣਾ ਚਾਹੀਦਾ। ਇਹਦੇ ਨਾਲ ਹੀ ਸਾਡਾ ਇਹ ਲੈਸਨ ਕੰਪਲੀਟ।